खबर है हुशियारपुर के ब्लाक तलवाड़ा अधीन आउंदे पिंड रोली तो है जिथे एक व्याहुता की भेत भरे हालात च मौत हो जाने की खबर सामने आई है। पुलिस की कारगुजारी तो असंतुष्ट मृतक लड़की के मापे परिवार ने अपने रिश्तेदार होरना साथियों मिलकर अज थाना तलवाड़ा का घिराओ करके पुलिस प्रशासन विरुद्ध जोरदार नारेबाजी की कहा कि पुलिस प्रशासन उन्होंने कोई भी मदद नहीं कर रहा। जानकारी दिंदिया मृतक लड़की राधा के परिवारक मैंबर ने दसिया कि उन्होंने अपनी धी का विआह बीते साल ही पिंड रोली के रहने वाले सतनाम सिंह नाल कीता सी। ते ब्याह तो बाद ही लड़की के सहुरा परिवार वालों होर दहेज की मंग नूं लैके लड़की नूं तंग परेशान किया जाता सी। ते पिछले कुछ दिनों तो लड़की अपने मापिया कोल आई हुई सी। उन्होंने दसिया कि बीते दिन उन्होंने जवाई वालों उन्होंने लड़की नाल रोली मोड़ नहर पुल ते किसी गल नूं लैके बहस हुई सी। इस दौरान उन्होंने जवाई वालों उन्होंने धी नूं धक्का मार के नहर च सुट दिता गया जिस कारण उसकी मौत हो गई। परिवारक मैंबर ने दोष लाया कि उन्होंने लड़की का जवाई वालों कतल किया गया है तो पुलिस भी कोई कार्रवाई नहीं कर रही है। इस संबंधी जदों पुलिस अधिकारी नाल गलबात की तो उन्होंने कहा कि पुलिस वालों कथित दोषियों विरुद्ध मामला दर्ज कर लिया गया है तो मामले की होर भी डूंघाई नाल जांच की जा रही है। हुशियारपुर न्यूज़ के नाल नवदीप सिंह की रिपोर्ट। टाइम नोट कर लो, टाइम नोट कर लो, 12 बजे 1 बजे आप रोड से धरना देना जे। मेरी बेटी चंगी भली मेरी धी मैं अपने घर रखी केस भी उत्थे करवाया मुंडा होया छोटा दोवां महीने का कुछ ते वो इत्थे आई उन्हें मुंडे का फार्म जे बनाना ही सर्टिफिकेट जन्म सर्टिफिकेट नहीं बनाया इन्हें धोखे नाल तो सदी फोन च गड्डी मुंडे भेजे सद के रोली मोड़ से उत्थे इन्हें हथावाई की पता नहीं किदां मारी तो नहर में सुटती इन्होंने मारी पता नहीं किदां मारी की मारिया वो की नहीं उत्थे खून भी खिल रहा इतने पिछे राड मारी राड लैके बैठा ही अगे वो मेनू सुनाई चाहिए मेरी धी नूं इंसाफ चाहिए मेनु खून के बदले खून जिदा मेरी धी मरी उदा इन्हां दा पुत मरे मेनु ये चाहिए बस मेनु होर कुछ नहीं चाहिए पैसे खादे सुनाई नहीं होंगी गरीब बंदे चीजा चीजा मोटरसाइकिल जो बेच के खा गया मेरी धीन पता लगा ताइयो मारी भी घर जाके दसना दे मेरी धी इना बच्चा छड के मरी है कोई भी नहीं है मेरा पुत भी है नहीं है 3 किलोमीटर चल गई उन्होंने बंदे चल गए हाडी ए वाली पुलिस 2 किलोमीटर नहीं जा सकी बंदे लैन नु बगाने दिल खुल जाना अज मेरी धी मारे कल धीया मारन गए कुछ पुट सकते 5 दिन बाद छड़ा के लेना मुंडे इतने फोन आया उन्हें जीजे ने फोन करवाया पता नहीं किने कहने 5 दिन बाद छड़ा के लेना कतल किया मेरी धी का एडा बच्चा किने पालना बच्चा लाके बैठे अगला तो मेरे सामने मेनू कोई तरस नहीं जे मेरी भैन फूकी जाऊगी उस तो पहला मिठू फूका जाए फिर मैं अपनी भैन फूकी भैन का नहीं तो मैं लाश भी नहीं लेके जानी लाश भी इतनी रही नहीं पई लाश लभेगी मेनू ता मैं अपनी भैन की लाश चुकूंगी।
ਸੁਖਨਾ ਦੇਵੀ ਕੀ ਲੱਗਦੀ ਸੀ ਤੁਹਾਡੇ ਸਿਸਟਰ ਹਾਂਜੀ ਮੇਰੀ ਸਿਸਟਰ ਵੱਡੇ ਸਿਸਟਰ ਹੀ ਮਾ ਕੇ ਆਓ ਕੀ ਗੱਲ ਬਾਂਡੀ ਆ ਗੱਲ ਉਹਨਾਂ ਦੇ ਦਾਈ ਫੋਨ ਤੋਂ ਗੱਲ ਹੋਈ ਸੀ ਡਾਂਗੂ ਮਾਰ ਗਿਆ ਦਾਸ ਦੋਸਤ ਤੋਂ ਕੋਈ ਉਹੀ ਤੇ ਉਹਦੇ ਕਰਕੇ ਕੀ ਕਹਿੰਦੇ ਮੇਰੀ ਭੈਣ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਉਹ ਸੱਸ ਨੂੰ ਤਾਨੇ ਵੇਣੇ ਦਿੰਦੇ ਸੀ ਜਿਹਦੇ ਕਰਕੇ ਮੇਰੀ ਭੈਣ ਕੀ ਕਹਿੰਦੇ ਕੱਲ ਆਈ ਸੀ ਇੱਥੇ ਹਨਾ ਕਰਦੀ ਮੈਂ ਗੱਲ ਕਰਨੀ ਤੇ ਸਾਲ ਵਿਆਹ ਨੂੰ ਹੋ ਰਿਹਾ ਕਰਦਾ ਮੇਰੇ ਪਸੰਦ ਨਹੀਂ ਆਈ ਮੈਂ ਨਹੀਂ ਰੱਖਣੀ ਆ ਤੇ ਉਹਨੇ ਕੀ ਕਹਿੰਦੇ ਨਰਵੇ ਧੱਕਾ ਦੇ ਕੇ ਮੇਰੀ ਭੈਣ ਨੂੰ ਘਰੋਂ ਬੁਲਾ ਕੇ ਜਾਣ ਕੇ ਮਾਰਿਆ ਆਪ ਨਾਲ ਆਹੋ ਡਾਂਗ ਮਾਰੀ ਹੈ ਡਾਂਗ ਮਾਰ ਕੇ ਫਿਰ ਨਹਿਰ ਤੇ ਸੁੱਟ ਦਿੱਤਾ ਨਾ ਮੈਨੂੰ ਦੱਸਿਆ ਗਿਆ ਕਿ ਤੇਰੀ ਭੈਣ ਸਾਡੇ ਤੋਂ ਇਦਾਂ ਹੋ ਗਿਆ ਕਿ ਜਾ ਕੇ ਮੁੰਡਾ ਲੈ ਕੇ ਬੁਛਾ ਦੇ ਲੋ ਗੀ ਚੜ ਜਾ ਕੇ ਮੈਂ ਛੋਟਾ ਜਿਹਾ ਮੁੰਡਾ ਲੈ ਕੇ ਉਹਨੂੰ ਲੱਭਦੀ ਰਹੀ ਰੋਂਦੀ ਰਹੀ ਨਾਲੇ ਉਹਨੂੰ ਸੰਭਾਲਦੀ ਵੀ ਲੋ ਗੀ ਇਹਨੂੰ ਮਾਰ ਸੁੱਟਣ ਦਾ ਸੁੱਟਣ ਲੱਗਾ ਮੈਨੂੰ ਮਾਰਨ ਦੀ ਧਮਕੀ ਦੇ ਰਿਹਾ ਉਹ ਤਰਸੇਮ ਲਾਲ ਹਾਂਜੀ ਮੇਰੀ ਬੇਟੀ ਸੀ ਗੱਲ ਕੀ ਘਰੋਂ ਆਈਆਂ ਮਹਾਰਾਜ ਦੋਨੇ ਬੇਟੀਆਂ ਇੱਥੇ ਮੁੰਡੇ ਦਾ ਕੋਈ ਦੋਤਰਾ ਸੀ ਉਹਦਾ ਜਨਮ ਪੱਤਰੀ ਬਣਾਉਣੀ ਸੀ ਕੋਈ ਅਤੇ ਕਾਗਜ਼ ਕਿਤੇ ਜਵਾਈ ਨੇ ਇੱਥੇ ਰੱਖੇ ਸੀ ਕਹਿੰਦੇ ਕਿਤੇ ਪਤਾ ਨਹੀਂ ਰੱਖੇ ਕਿ ਨਹੀਂ ਰੱਖੇ ਸੀਗੇ ਉਹ ਝੂਠ ਸੱਚ ਤਾਂ ਉਹਨੂੰ ਵੀ ਪਤਾ ਹੋਏਗਾ ਹੁਣ ਉਹਦੇ ਦਿਲ ਦੀ ਉਹਨੂੰ ਪਤਾ ਮੈਨੂੰ ਕੀ ਪਤਾ ਇਸ ਚੀਜ਼ ਦਾ ਅਤੇ ਇੱਥੋਂ ਜਿੱਥੇ ਨੌਕਰੀ ਕਰਦਾ ਸੀਗਾ ਉੱਥੋਂ ਲੈ ਕੇ ਗਏ ਆਏ ਮਾਲਕ ਨੂੰ ਫੋਨ ਫਾਨ ਕਰਕੇ ਅੱਗੇ ਪਿੱਛੇ ਕਰਤਾ ਕਿਤੇ ਅਤੇ ਉਸ ਤੋਂ ਬਾਅਦ 'ਚ ਬੇਟੀਆਂ ਨੂੰ ਗੱਡੀ 'ਚ ਬਿਠਾਇਆ ਗਿਆ ਅਤੇ ਆਪਣੇ ਸਹੁਰੇ ਪਿੰਡ ਪਹੁੰਚਾਇਆ ਗਿਆ ਅਤੇ ਉੱਥੇ ਜਾ ਕੇ ਉਹ ਧੱਕਾ ਮੁੱਕੀ ਕੀਤੀ ਉਹਨਾਂ ਨਾਲ ਅਤੇ ਉਹਨੇ ਪਤਾ ਨਹੀਂ ਕੀ ਮਾਰਿਆ ਉਹਦੇ ਕੀ ਨਹੀਂ ਮਾਰਿਆ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ ਉਹ ਫਰਸ਼ ਦੇ ਉੱਪਰ ਡਿੱਗੀ ਜਾ ਕੇ ਪਤਾ ਨਹੀਂ ਕਿੰਨੀ ਸੱਟ ਲੱਗੀ ਕੀ ਬਣਿਆ ਉਹਦੇ ਨਾਲ ਕੀ ਨਹੀਂ ਹੋਸਪਿਟਲ ਲੈ ਗਏ ਮੈਨੂੰ ਮੇਰੇ ਨਾਲ ਝੂਠ ਬੋਲਿਆ ਕਿ ਉੱਥੇ ਹਾਜੀਪੁਰ ਲੈ ਗਏ ਹੈ ਹਾਜੀਪੁਰੋਂ ਮੇਰੇ ਨਾਲ ਝੂਠ ਬੋਲਤਾ ਕਹਿੰਦੇ ਉੱਥੇ ਲੈ ਗਏ ਹੈ ਜਲੰਧਰ ਰੈਫਰ ਕਰਤਾ ਮੈਂ ਆਹੀ ਫਿਰ ਵੀ ਗੌਰ ਕੀਤੀ ਵੀ ਚਲੋ ਆਪਣੀ ਸਿਸਟਰ ਨੂੰ ਭੇਜਿਆ ਆਪਣੇ ਘਰੋਂ ਇੱਥੋਂ ਵੀ ਜਾਓ ਪੈਣਾ ਤੁਸੀਂ ਜਾ ਕੇ ਦੇਖੋ ਕੀ ਗੱਲ ਹੈ ਕੀ ਚੱਕਰ ਬਣਿਆ ਕੀ ਹੈ ਅਤੇ ਇੰਨਾ ਨਹੀਂ ਪਤਾ ਕਿ ਬੇਟੀ ਇੱਥੇ ਮਰ ਚੁੱਕੀ ਵੀ ਇੱਥੇ ਡੈਥ ਹੋ ਚੁੱਕੀ ਹੈ ਉਹ ਤਾਂ ਸਾਨੂੰ ਸਿਰਫ ਝੂਠ ਬੋਲ ਰਹੇ ਹੈ ਆਪਣੀ ਜਾਨ ਬਚਾਉਣ ਵਾਸਤੇ ਪ੍ਰਸ਼ਾਸਨ ਕੋਲ ਇਹੋ ਚਾਹੁੰਦੇ ਹਾਂ ਸਾਡੇ ਕੋਲ ਇਨਸਾਫ ਮਿਲ ਜਾਵੇ ਸਾਨੂੰ ਹੋਰ ਆਈ ਕੁਛ ਨਹੀਂ ਚਾਹੁੰਦੇ ਜੀ ਮਸਲਾ ਸੀਗਾ ਡੈਡ ਬੋਡੀ ਦੀ ਹੱਤਿਆ ਹੋਈ ਆ ਉਹ ਕਿੱਥੋਂ ਦੀ ਲੇਡੀ ਸੀਗੀ ਇਹ ਲੇਡੂ ਹੈ ਜੀ ਮਮੂਨ ਕੈਂਟ ਹਰਿਆਲ ਪਿੰਡ ਦੀ ਹਰਿਆਲ ਪਿੰਡ ਦੀ ਆ ਰਾਧਾ ਇਹਦਾ ਨਾਂ ਆ ਇੱਥੇ ਰੌਲੀ ਪਿੰਡ ਸਤਨਾਮ ਸਿੰਘ ਨੂੰ ਵਿਆਹੀ ਸੀ ਇਹਦੇ ਵਿਆਹ ਨੂੰ ਕੋਈ 10-11 ਮਹੀਨੇ ਹੋਏ ਜਿੱਦਾਂ 2 ਸਾਲ ਦਾ ਬੱਚਾ 2 ਮਹੀਨੇ ਦਾ ਬੱਚਾ ਠੀਕ ਹੈ ਜੀ ਉਹ ਕੱਲ੍ਹ ਇੱਥੇ ਆਪਣੇ 15-20 ਦਿਨ ਤੋਂ ਗਈ ਸੀ ਆਪਣੇ ਪੇਕੇ ਉਸ ਤੋਂ ਬਾਅਦ ਆਪਣੇ ਘਰ ਆਈ ਆ ਅਤੇ ਆਉਂਦੇ ਇੱਥੇ ਰੌਲੀ ਨਹਿਰ ਪੁਲ 'ਤੇ ਇਹਨਾਂ ਦਾ ਕੋਈ ਆਪਸ ਵਿੱਚ ਬਹਿਸ ਹੋਈ ਆ ਬਹਿਸ ਹੋਣ ਦੇ ਨਾਲ ਇਹਨਾਂ ਦੀ ਜਿਹੜੀ ਆ ਲੜਕੀ ਨਹਿਰ 'ਚ ਡਿੱਗ ਪਈ ਨਹਿਰ 'ਚ ਡਿੱਗਣ ਦੇ ਥੱਲੇ ਫਰਸ਼ ਸੀ ਫਰਸ਼ 'ਤੇ ਡਿੱਗ ਕੇ ਉਹਦੇ ਸਿਰ 'ਚ ਸੱਟ ਲੱਗਣ ਕਰਕੇ ਜੋ ਬਿਆਨਾਂ ਦੇ ਅਕੋਰਡਿੰਗ ਲਿਖਾਇਆ ਬਿਆਨਾਂ ਦੇ ਅਕੋਰਡਿੰਗ ਜਿਹੜੀ ਐੱਫ ਆਈ ਆਰ ਨੰਬਰ 84 ਮਿਤੀ 20-8-21 ਅੰਡਰ ਸੈਕਸ਼ਨ 304(b)(498)34 IPC ਮੁਕੱਦਮਾ ਦਰਜ ਕਰ ਲਿਆ ਜੀ ਦੋਸ਼ੀ ਕੁਛ ਫੜੇ ਗਏ ਆ ਕੁਛ ਨੂੰ ਤੁਸੀਂ ਭਾਲ ਕਰ ਰਹੇ ਹਾਂ ਜੀ ਅੱਗੇ ਤਫਤੀਸ਼ ਕਰ ਲਿਆ ਕੇ ਤਾਂ ਮੁਕੱਦਮਾ ਜਿਹੜਾ ਦਰਜ ਆ ਹੁਣ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਦੇਖੋ ਬਿਆਨ ਦੇ ਅਕੋਰਡਿੰਗ ਜਿਹੜੀ ਧਾਰਾ ਬਣਦੀ ਸੀ ਉਹ ਲਾਈ ਗਈ ਆ ਦੇਖੋ ਪੁਲਿਸ ਨੇ ਜਿਹੜੀ FIR ਉਹਨਾਂ ਦੇ ਬਿਆਨਾਂ 'ਤੇ ਕੀਤੀ ਹੈ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਕੀਤੀ ਆ ਸਾਰੇ ਹਾਲਾਤ ਦੇਖ ਕੇ ਫੇਰ ਹੀ ਕੀਤੀ ਜੋ ਅਕੋਰਡਿੰਗ ਕਾਰਵਾਈ ਸੀ ਆਈ ਕਰ ਦਿੱਤੀ